ਓਏ असां अज दे बंदे आ ते अपनी आज़दी विच रैह्ने फूं फां ते ਐਵੇਂ ਲੋਕਾਂ ਦੀਆਂ ਨਾਲ ਡੈਸ਼ਬਾਜ਼ੀਆਂ ਪਈਆਂ ਕਰਨੀਆਂ ਤੇ ਲੋਕਾਂ ਦੀ ਚਾਪਲੂਸੀ ਕਰਨੀ ਤੁਹਾਡੇ ਵਾਰਿਆਂ ਦਾ ਕੰਮ ਹੈ, ਸਾਡਾ ਨਹੀਂ। ਅਸਾਂ ਉਂਝ ਫਕੀਰ ਜਿਹੇ ਬੰਦੇ ਹੋ, ਮੌਜ 'ਚ ਰਹਿਣ ਵਾਲੇ। ਸਾਨੂੰ ਬਿਲਕੁਲ ਤੂੰ ਨਾ ਛੇੜ। ਉਹ ਸਿਰਫ ਖੁਦਾ ਦੀ ਜ਼ਾਤ ਦਾ, ਤੁਹਾਡਾ ਕੋਈ ਨਹੀਂ। ਅਸੀਂ ਉਂਝ ਹਯਾ ਕਰ ਜਾਂਦੇ ਹਾਂ। ਅਸੀਂ ਆਨੇ ਹਾਂ ਕਿ ਐਵੇਂ ਕਿਸੇ ਦੀ ਬਦਦੁਆ ਨਾ ਲੱਗ ਜੇ। ਬਾਕੀ ਤੁਹਾਡੇ ਦਿਲ 'ਚ ਜੇ ਕੋਈ ਵਹਿਮ ਹੈ ਤੇ ਜਿੱਥੇ ਦਿਲ ਕਰਦੇ ਪੇੜੇ ਲਾ ਕੇ ਵੇਖ, ਇਹਨੂੰ ਸਾਵੇਂ ਮਿਲ ਸਾਂ।